जे कोई पंथ के बहुत सारे विद्वान है जेडे वड़िया वड़िया स्टेजा से कथा करते हैं प्रचार करते हैं विदेशों में करते हैं जे सुभाव की गल होती है तो भड़किया ना करो असी कौम सुनिया की देना चाहते हैं। दरबार साहब के हमले तो बाद एक बहुत बड़ा तशद का समय गुजरिया उस समय नी बहुत सारे ने हंडाया। देखो एक पासे शहादत पै रही सी एक पासे जेल भरिया हुई सी एक पासे सी ए स्टाफा के तशद हो रहा सी पर जो सिंह कोई मिलता वो तशद का मारिया कुटिया वंडिया टुकया मिलता तो भी वह पंथ की चढ़ती कला की गल करते कौम पहले ही बहुत सारे बड़ा महंगा च पई हुई है आओ गुजरात से पई हुई है झवेलिया फसे हुए हैं बहुत सारा ईरखा का माहौल चल रहा है दूषणबाजी का चल रहा है ऐसे चो निकलिए थोड़ा जा बाहर। चढ़ती कला के नाल यह सेवा के भाईवाल बनना है तो जानू सानू जो सेवा लगेगी वो असी सेवा निभाने का यतन करना है ता एक सफलता मिलेगी। आप अपने वाल तो अपने दुश्मन बथेरे है बहुत दुश्मन ने अपने जिन्होंने साडे राह दीआं रुकावटां बनियां आप अपने आप रुकावट ना बनो। ये पश्मीने दीआं सेजां नहीं ये कंडियां दी सेज आ जिहदे ते ये पिछड़े राह है जिहदे ते सानूं तुरना पैणा है बहुत तहमल दी जेरे दी लोड़ है पकड़े हो गए लहरा चलाओ होर भी कोई साडा वीर चलाउंदा है तां उहदा भी धन्नवाद कोई विरोध नहीं कि पैरलर खड़ा हो गया ये उहदे मुकाबले च खड़ा हो गया ये कोई गल नहीं है। एक प्रचंड लहर चले जिधर भी नौजवान जाण सानू नीलियां केसरी दस्तारां दिसन उपर दी यात्रे पाए सानू दिसन अमरधारी खालसा दिसे सतसंग जी यही एक बहुत वड्डी सेवा जुगो जुग अटल। धन गुरु ग्रंथ साहब सच्चे पातशाह जी पावन पवित्र हजूरी विच 20वीं सदी दे महान योधे दमदमी टकसाल दे 14वें जथेदार संत ज्ञानी जरनैल सिंह जी खालसा भिंडरांवाले महापुरखां दे जन्म नगर पिंड रोडे विखे कर लो दूर दरेडिया तो जे कह लीए कि विदेशों तो भी संगत हम हवा के पहुंचिया हैं जेडे मुख कार्ज ली दूर दरेडिया तो आए हो उहदे संबंध में ही दास ने बहुत सीमित समय में आप जी ने एक दो विचारा करनिया आओ सब तो पहला सारी संगत ने फतेह बुलाउणी गज के जेडे मूहरे बैठे सिंह तां फतेह बुला दिंदे आ प्रोग्राम रखिया वारस पंजाब दी जत्थेबंदी ने ते फतेह वारसां वाली बुलाउंदे नहीं आपां फतेह बुलाउणे आ गुज्जी जी मूंजे जी सारे गज के बुलाओ फतेह वाहेगुरु जी का खालसा वाहेगुरु जी की फतेह। सतसंग जी भाई अमृतपाल सिंह जिन्हां ने संकल्प लिया है कि सिखी दी अमर संचार दी साबत सूरत गुरु के सिखां दी एक लहर तोरी जावे सो मैं समझदा कि ये बड़ी चढ़दी कला का प्रोग्राम है बहुत सारे चेहरे मैं देखना है जेडे मेरी उम्र दे जा मेरी उम्र तो वड्डे बजुर्ग भी बड़ी चढ़दी कला के नाल दूर दरेडिया तो ये प्रोग्राम नूं सुनने वास्ते
ਵੇਖਣ ਵਾਸਤੇ ਪਹੁੰਚੇ ਆ। ਸਮੇਂ ਸਮੇਂ ਜਦੋਂ ਸਮੇਂ ਦੀਆਂ ਸਰਕਾਰਾਂ ਨੇ ਜ਼ੁਲਮ ਕੀਤੇ ਤਾਂ ਉਦੋਂ ਉਦੋਂ ਖਾਲਸੇ ਦੇ ਵਿੱਚ ਇਹ ਲਹਿਰਾਂ ਉੱਠੀਆਂ ਔਰ ਪ੍ਰਚੰਡ ਹੋਈਆਂ। ਸਤਿਸੰਗ ਜੀ ਤੁਹਾਨੂੰ ਯਾਦ ਹੈ ਕਿ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਪਹਿਲਾਂ ਦੇ ਹਾਲਾਤ ਤਾਂ ਤੁਸੀਂ ਜਾਣਦੇ ਹੋ ਕਿ ਕਿਵੇਂ ਅਮਰ ਸੰਚਾਰ ਦੀ ਇੱਕ ਲਹਿਰ ਚੱਲੀ ਸੀ, ਸਾਬਤ ਸੂਰ ਤੇ ਕੇਸਰੀ ਦਸਤਾਰਾਂ ਦੀ ਇੱਕ ਲਹਿਰ ਚੱਲੀ ਸੀ, ਸਕੂਲਾਂ ਕਾਲਜਾਂ ਯੂਨੀਵਰਸਿਟੀਆਂ ਬੱਸਾਂ ਰੇਲ ਗੱਡੀਆਂ ਚ ਸਫ਼ਰ ਕਰਨ ਵਾਲਿਆਂ ਬਾਜ਼ਾਰਾਂ ਚ ਦੁਕਾਨਾਂ ਤੇ ਚਰਚਾ ਹੀ ਇਹ ਸੀ ਕਿ ਖਾਲਸੇ ਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ। ਸਮਾਂ ਬੀਤਿਆ, ਇੱਕ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਇੱਕ ਬਹੁਤ ਵੱਡਾ ਤਸ਼ੱਦਦ ਦਾ ਸਮਾਂ ਗੁਜ਼ਰਿਆ। ਉਹਨਾਂ ਉਸ ਸਮੇਂ ਨੂੰ ਤੁਸੀਂ ਬਹੁਤ ਸਾਰਿਆਂ ਨੇ ਹੰਢਾਇਆ, ਪਰ ਸਤਿਸੰਗ ਉਦੋਂ ਵੀ 20ਵੀਂ ਸਦੀ ਦੇ ਮਹਾਨ ਯੋਧੇ ਸ੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖਾਂ ਦੇ ਸਤਿਕਾਰਯੋਗ ਪਿਤਾ ਬਾਬਾ ਜੋਗਿੰਦਰ ਸਿੰਘ ਜੀ ਨੇ ਸੰਗਤਾਂ ਦੇ ਸਹਿਯੋਗ ਨਾਲ ਇੱਕ ਬਹੁਤ ਵੱਡੀ ਲਹਿਰ ਚਲਾਈ ਸੀ। ਉਹ ਸਿੰਘ ਵੀ ਅੱਜ ਵੀ ਉਹ ਸੇਵਾ ਨਿਭਾ ਰਹੇ ਨੇ ਜਿਹੜੇ ਉਦੋਂ ਪੰਜਾਂ ਪਿਆਰਿਆਂ ਵਿਚ ਸੱਜ ਕੇ ਅੰਮ੍ਰਿਤ ਛਕਾਉਣ ਦੀ ਸੇਵਾ ਕਰਦੇ ਸੀ। ਭਾਵੇਂ ਪੰਜ ਪਿਆਰਿਆਂ ਨੂੰ ਵੀ ਰੋਕਿਆ ਜਾਂਦਾ, ਥਾਣਿਆਂ ਚ ਬੰਦ ਕਰ ਦਿੱਤਾ ਜਾਂਦਾ, ਜੇਲਾਂ ਚ ਭੇਜ ਦਿੱਤਾ ਜਾਂਦਾ, ਪਰ ਸਮਾਂ ਇਹੋ ਜਿਹਾ ਆ ਗਿਆ ਕਿ ਚਾਰ ਚਾਰ ਪੰਜ ਪੰਜ ਜਥੇ ਅੰਮ੍ਰਿਤ ਛਕਾਉਣ ਵਾਸਤੇ ਇੱਥੋਂ ਅਰਦਾਸੇ ਸੋਧ ਕੇ ਚੱਲਦੇ ਸੀ। ਕੋਈ ਫਿਰੋਜ਼ਪੁਰ ਨੂੰ, ਕੋਈ ਬਠਿੰਡੇ ਨੂੰ, ਕੋਈ ਗੁਰਦਾਸਪੁਰ ਨੂੰ, ਬੜੀ ਦੂਰ ਤੱਕ ਸਤਿਸੰਗ ਜੀ ਹਜ਼ਾਰਾਂ ਦੀ ਗਿਣਤੀ ਚ ਰੋਜ਼ਾਨਾ ਹੀ ਸਿੰਘ ਅੰਮ੍ਰਿਤ ਛਕਦੇ ਤੇ ਚੜ੍ਹਦੀ ਕਲਾ ਦੇ ਸੁਨੇਹੇ ਮਿਲਦੇ। ਦੇਖੋ, ਇੱਕ ਪਾਸੇ ਸ਼ਹਾਦਤਾਂ ਪੈ ਰਹੀਆਂ ਸੀ, ਇੱਕ ਪਾਸੇ ਜੇਲਾਂ ਭਰੀਆਂ ਹੋਈਆਂ ਸੀ, ਇੱਕ ਪਾਸੇ ਸੀਏ ਸਟਾਫਾਂ ਦੇ ਵਿਚ ਤਸ਼ੱਦਦ ਹੋ ਰਿਹਾ ਸੀ, ਪਰ ਜਦੋਂ ਸਿੰਘ ਨੂੰ ਸਿੰਘ ਕੋਈ ਮਿਲਦਾ ਉਹ ਤਸ਼ੱਦਦ ਦਾ ਮਾਰਿਆ ਕੁੱਟਿਆ ਵੱਢਿਆ ਟੁੱਕਿਆ ਮਿਲਦਾ ਤੇ ਤਾਂ ਵੀ ਉਹ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਸੀ। ਸਤਿਸੰਗ ਜੀ, ਸਮਾਂ ਵੀ ਤੁਸੀਂ ਹੰਢਾਇਆ, ਅੱਜ ਫਿਰ ਇੱਕ ਸਮੇਂ ਦੀ ਜ਼ਰੂਰਤ ਸੀ ਜਿਹੜੇ ਕਲਚਰ ਦੇ ਵਿਚ ਸਾਡੀ ਨੌਜਵਾਨੀ ਰੁੜਦੀ ਜਾ ਰਹੀ ਸੀ। ਉਹਦੇ ਵਿਚ ਭਾਵੇਂ ਬਹੁਤ ਸਾਰੀਆਂ ਸੰਪਰਦਾਵਾਂ ਜਾਂ ਵਿਅਕਤੀਗਤ ਤੌਰ ਤੇ ਜਥੇ ਵੀ ਉਪਰਾਲੇ ਕਰ ਰਹੇ ਨੇ, ਪਰ ਵਿਸ਼ੇਸ਼ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਵਿਦੇਸ਼ ਤੋਂ ਆ ਕੇ ਇਹ ਬੀੜਾ ਚੁੱਕਿਆ ਕਿ ਅਸੀਂ ਇਸ ਲਹਿਰ ਨੂੰ ਪ੍ਰਚੰਡ ਕਰਨਾ। ਤੁਸੀਂ ਦੇਖਿਆ ਵਗੈਰਾ, ਪਿਛਲੀ 25 ਤਰੀਕ ਨੂੰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੇ ਮੱਥਾ ਟੇਕਣ ਵਾਸਤੇ ਗਏ, ਅੰਮ੍ਰਿਤ ਛਕਣ ਵਾਸਤੇ ਗਏ, ਤਾਂ ਸੈਂਕੜਿਆਂ ਦੀ ਗਿਣਤੀ ਚ ਸਿੰਘਾਂ ਨੇ ਅੰਮ੍ਰਿਤ ਛਕਿਆ। ਉਹ ਬਹੁਤ ਸਾਰਾ ਮੀਡੀਆ ਤੇ ਵਾਇਰਲ ਹੋਇਆ ਕਿ ਇੰਨੀਆਂ ਸੰਗਤਾਂ ਨੇ ਅੰਮ੍ਰਿਤ ਛਕਿਆ, ਜਿਹਦੇ ਕਾਰਨ ਫਿਰ ਇੱਥੇ ਪੁੱਛਣ ਲੱਗੇ ਵੀ ਇੱਥੇ ਵੀ ਅੰਮ੍ਰਿਤ ਸੰਚਾਰ ਹੋਊ, ਜਿੱਥੇ ਅੱਜ ਦਾ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਜਿਹੜਾ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ, ਅੱਜ ਵੀ ਅੰਮ੍ਰਿਤ ਸੰਚਾਰ ਹੋਵੇਗਾ। ਸਤਿਸੰਗ ਜੀ, ਭਾਈ ਅੰਮ੍ਰਿਤਪਾਲ ਤੁਹਾਡੇ ਉਹਨੇ ਦੱਸਿਆ ਕਿ ਇਹ ਅੰਮ੍ਰਿਤ ਸੰਚਾਰ ਕੱਲ ਨੂੰ ਹੋਵੇਗਾ, 30 ਤਰੀਕ ਨੂੰ ਗੁਰਦੁਆਰਾ ਸੰਤ ਖਾਲਸਾ ਵਿਖੇ ਅੰਮ੍ਰਿਤ ਸੰਚਾਰ ਕੱਲ ਨੂੰ ਹੋਵੇਗਾ। ਜਿਨ੍ਹਾਂ ਨੇ ਅੰਮ੍ਰਿਤ ਛਕਣਾ ਤਿਆਰ ਬਿਰ ਤਿਆਰ ਹੋ ਕੇ। ਸਤਿਸੰਗ ਜੀ, ਆਪਾਂ ਸਿਰਫ ਜਜ਼ਬਾਤੀ ਹੋ ਕੇ ਨਹੀਂ, ਅੰਮ੍ਰਿਤ ਦੀਆਂ ਰਹਿਤਾਂ ਨੂੰ ਅਪਣਾਉਣਾ, ਨਿਭਾਉਣਾ ਹੈ, ਰੱਖਣਾ ਹੈ। ਉਹ ਚੜ੍ਹਦੀ ਕਲਾ ਦੇ ਵਿਚ ਫਿਰ ਕਾਰਜ ਨਿਭਦੇ ਆ ਜਦੋਂ ਆਪਾਂ ਦ੍ਰਿੜਤਾ ਦੇ ਨਾਲ ਅੰਮ੍ਰਿਤ ਛਕਦੇ ਹਾਂ। ਜੋ ਪੰਜ ਪਿਆਰੇ ਸੰਦੇਸ਼ ਦਿੰਦੇ ਨੇ ਉਹਨੂੰ ਧਿਆਨ ਨਾਲ ਸੁਣੋ ਔਰ ਉਹਨੂੰ ਅਪਣਾਓ। ਮੈਂ ਆਪ ਜੀ ਦਾ ਜ਼ਿਆਦਾ ਸਮਾਂ ਨਹੀਂ ਲੈਣਾ। ਜਿਹੜੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਸਤਾਰ ਸਜਾਈ ਜਾਣੀ ਹੈ, ਕਿਸੇ ਕਿਸਮ ਦਾ ਕਿਸੇ ਨੂੰ ਭੁਲੇਖਾ ਨਹੀਂ ਰਹਿਣਾ ਚਾਹੀਦਾ। ਇਹ ਦਸਤਾਰ ਪੰਜਾਬ ਦੇ ਵਾਰਸ ਜਥੇਬੰਦੀ ਦੀ ਹੈ, ਜਥੇਬੰਦੀ ਵੱਲੋਂ ਸਜਾਈ ਜਾਣੀ ਆ, ਕਿਉਂਕਿ ਵਿਦੇਸ਼ ਵਿਚ ਸਨ,
ਤੇ ਅੰਮ੍ਰਿਤ ਛਕ ਕੇ ਤਿਆਰ ਬਰਤਿਆਰ ਹੋ ਕੇ ਇਹਨਾਂ ਨੇ ਜਥੇਬੰਦੀ ਦੀ ਸੇਵਾ ਸੰਭਾਲੀ ਆ। ਸੋ ਇਸ ਕਰਕੇ ਭਾਵੇਂ ਬਹੁਤ ਸਾਰੀਆਂ ਸੰਪਰਦਾਵਾਂ, ਪੰਚਾਇਤਾਂ, ਨਗਰ ਕੌਂਸਲਾਂ, ਵਿਦੇਸ਼ਾਂ ਦੀਆਂ ਸੰਗਤਾਂ, ਸਭਾ ਸਜੜੀਆਂ, ਸਿੰਘ ਸਭਾਵਾਂ ਨੇ ਬਹੁਤ ਸਾਰੀਆਂ ਦਸਤਾਰਾਂ ਭੇਜੀਆਂ, ਪਰ ਇਹ ਦਸਤਾਰਬੰਦੀ ਕੇਵਲ ਜਥੇਬੰਦੀ ਵੱਲੋਂ ਹੈ। ਵਾਰਸ ਪੰਜਾਬ ਦੀ ਜਥੇਬੰਦੀ ਦੇ ਪ੍ਰਧਾਨ ਨਿਯੁਕਤ ਕਰਨ ਦੀ ਦਸਤਾਰਬੰਦੀ ਆ। ਸੋ ਇਸ ਕਰਕੇ ਮੈਂ ਆਪ ਜੀ ਦਾ ਬਹੁਤਾ ਸਮਾਂ ਨਾ ਲਵਾਂ। ਕੌਮ ਪਹਿਲਾਂ ਹੀ ਬਹੁਤ ਸਾਰੇ ਬਲਾਂ ਵਿੰਗਾਂ ਚ ਪਈ ਹੋਈ ਆ, ਆਓ ਗੁਰਰਾਜ ਤੇ ਪਈ ਹੋਈ ਹੈ, ਝਵੇਲਿਆਂ ਚ ਫਸੇ ਹੋਏ ਆ, ਬਹੁਤ ਸਾਰਾ ਈਰਖਾ ਦਾ ਮਾਹੌਲ ਚੱਲ ਰਿਹਾ, ਦੂਸ਼ਣਬਾਜ਼ੀ ਦਾ ਚੱਲ ਰਿਹਾ। ਇਹਦੇ ਚੋਂ ਨਿਕਲੀਏ ਥੋੜਾ ਜਿਹਾ ਬਾਹਰ। ਜੇ ਕੋਈ ਸਾਡਾ ਭਰਾ ਚੜ੍ਹਦੀ ਕਲਾ ਦਾ ਕਾਰਜ ਕਰਨ ਲਈ ਤੁਰਿਆ ਹੈ ਤੇ ਉਹਦਾ ਸਹਿਯੋਗ ਦੇਈਏ, ਵੱਧ ਤੋਂ ਵੱਧ ਸਹਿਯੋਗ ਦੇਈਏ। ਤੇ ਛੋਟੀਆਂ ਛੋਟੀਆਂ ਗੱਲਾਂ, ਜੇ ਕੋਈ ਪੰਥ ਦੇ ਬਹੁਤ ਸਾਰੇ ਵਿਦਵਾਨ ਹੈ ਜਿਹੜੇ ਵੱਡੀਆਂ ਵੱਡੀਆਂ ਸਟੇਜਾਂ ਤੇ ਕਥਾ ਕਰਦੇ ਆ, ਪ੍ਰਚਾਰ ਕਰਦੇ ਆ, ਵਿਦੇਸ਼ਾਂ ਵਿਚ ਕਰਦੇ ਆ, ਜੇ ਸੁਭਾਵਕ ਜੀ ਗੱਲ ਹੁੰਦੀ ਹੈ ਤੇ ਭੜਕਿਆ ਨਾ ਕਰੋ। ਅਸੀਂ ਕੌਮ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਆ? ਦਰਵੇਸ਼ਾਂ ਨੂੰ ਲੋੜ ਹੀ ਹੈ ਰੁੱਖਾਂ ਦੀ ਜੀ ਰਾਂਗ, ਰੁੱਖਾਂ ਵਰਗਾ ਜੇਰਾ ਚਾਹੀਦਾ ਸਾਨੂੰ। ਬਹੁਤ ਸਾਰੇ ਮੇਰੇ ਵਿਦਵਾਨ ਵੀਰ ਇੱਥੇ ਵੀ ਬੈਠੇ ਨੇ, ਜੇ ਕੋਈ ਗੱਲ ਇਧਰ ਉਧਰ ਝਲਕ ਪੈਂਦੀ ਆ ਕਿ ਇਹ ਇਸ ਰਾਹ ਦੇ ਵਿਚ ਰੁਕਾਵਟ ਬਣ ਸਕਦੀ ਆ ਤਾਂ ਉਸ ਗੱਲ ਨੂੰ ਸੰਭਾਲੋ, ਉਹਨੂੰ ਉਛਾਲੋ ਨਾ। ਜੇ ਸਾਡੀ ਆਪਣੀ ਈਰਖਾ ਕਿਤੇ, ਉਹ ਈਰਖਾ ਸੋਸ਼ਲ ਮੀਡੀਆ ਤੇ ਇਹਦੇ ਰਾਹੀਂ ਨਾ ਕੱਢੋ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਹੈ ਤੇ ਫਲਾਨਾ ਨਹੀਂ ਹੈ। ਨਹੀਂ ਭਾਈ, ਇਹ ਤੇ ਹਾਲੇ ਤੇ ਆਪਾਂ ਇਸ ਪੰਧ ਤੇ ਤੁਰੇ ਆ, ਇਹ ਬੜਾ ਵਿਖੜਾ ਪੈਂਦਾ ਹੈ, ਇਹ ਪਸ਼ਮੀਨੇ ਦੀਆਂ ਸੇਜਾਂ ਨਹੀਂ, ਇਹ ਕੰਡਿਆਂ ਦੀ ਸੇਜ ਆ ਜਿਹਦੇ ਤੇ, ਇਹ ਵਿਖੜੇ ਰਾਹ ਹੈ ਜਿਹਦੇ ਤੇ ਸਾਨੂੰ ਤੁਰਨਾ ਪੈਣਾ। ਬਹੁਤ ਤਹਮਲ ਦੀ, ਜੇਰੇ ਦੀ ਲੋੜ ਹੈ। ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਚੰਗੇ ਸਿਆਣੇ, ਸੁਲਝੇ, ਸੂਝਵਾਨ ਮਿੱਤਰ ਸਮਝੇ ਜਾਣਗੇ ਜੋ ਇਸ ਲਹਿਰ ਦੇ ਵਿਚ, ਇਸ ਲਹਿਰ ਨੂੰ ਇਕੱਤਰ ਕਰਨ ਵਾਸਤੇ, ਇਸ ਲਹਿਰ ਨੂੰ ਅੱਗੇ ਤੋਰਨ ਵਾਸਤੇ ਮੋਢਾ ਦੇਣਗੇ, ਜਿਹੜੇ ਦਿਨ ਰਾਤ ਕਰਕੇ ਨਾਲ ਚੱਲਣ ਦੀ ਕੋਸ਼ਿਸ਼ ਕਰਨਗੇ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਾਂ ਕਿ ਪਿਛਲੇ ਦਿਨੀ ਭਾਈ ਬੰਤਾ ਸਿੰਘ ਨੇ ਇੱਕ ਲਫ਼ਜ਼ ਕਹਿ ਦਿੱਤਾ ਕਿ ਸੰਤ ਬਣਨ ਵਾਸਤੇ ਸੰਤ ਜਰਨੈਲ ਸਿੰਘ ਵਾਂਗੂ ਚੌਂਕੜੇ ਲਾਉਣੇ ਪੈਣੇ ਆ। ਸਾਡੇ ਵੀਰ ਬਹੁਤੇ ਭੜਕ ਗਏ। ਨਹੀਂ ਭਾਈ, ਕੋਈ ਗੱਲ ਨਹੀਂ, ਇਹ ਗੱਲਾਂ ਸਧਾਰਨ ਨੇ, ਇਹਦੇ ਚ ਨਾ ਜਾਓ। ਆਪਾਂ ਆਪਣੇ ਵੱਲ ਤਾਂ ਆਪਣੇ ਦੁਸ਼ਮਣ ਬਥੇਰੇ ਆ, ਬਹੁਤ ਦੁਸ਼ਮਣ ਨੇ ਆਪਣੇ ਜਿਨ੍ਹਾਂ ਨੇ ਸਾਡੇ ਰਾਹ ਦੀਆਂ ਰੁਕਾਵਟਾਂ ਬੰਨੀਆਂ। ਆਪਾਂ ਆਪਣੇ ਆਪ ਰੁਕਾਵਟ ਨਾ ਬਣੋ, ਆਪਾਂ ਤਾਂ ਰੁਕਾਵਟਾਂ ਦੂਰ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਵਾਸਤੇ ਰਾਹ ਪੱਧਰਾ ਕਰਨ ਦੀ ਕੋਸ਼ਿਸ਼ ਕਰੋ। ਭਵਿੱਖ ਕੀ ਕਹਿੰਦਾ, ਸਤਿਗੁਰੂ ਨੇ ਕੀ ਤੋਂ ਸੇਵਾ ਲੈਣੀ ਹੈ, ਇਹਨੂੰ ਕੋਈ ਰੋਕ ਸਕਦਾ? ਕੋਈ ਨੀ ਰੋਕ ਸਕਦਾ। ਸਤਿਗੁਰੂ ਪਾਤਸ਼ਾਹ ਜੀ ਨੇ ਕਿੰਨੀ ਸੇਵਾ ਕਿਤੋਂ ਲੈ ਲੈਣੀ ਹੈ? ਆਪਾਂ ਸਮੇਂ ਦੇਖੇ ਆ, ਸੰਗਤਾਂ ਦੀ ਹਰ ਥਾਂ ਥਾਂ ਤੇ ਆਏ ਤੇ ਜੋ ਅਗਵਾਈ ਕਰਨ ਵਾਲੇ ਵੀਰ ਕਿਤੇ ਨਾ ਕਿਤੇ ਖਿਸ ਗਏ, ਥਿੜਕ ਗਏ, ਤੇ ਆਪਾਂ ਪਿਛਾਂਹ ਭੱਜ ਜਾਣਾ ਵੀ ਹਰ ਕੋਈ ਐਂ ਕਰੂਗਾ? ਨਹੀਂ ਭਾਈ, ਆਪਾਂ ਡਟੋ, ਸਾਥ ਦਿਓ ਤੇ ਸਤਿਗੁਰੂ ਦੇ ਚਰਨਾਂ ਚ ਅਰਦਾਸਾਂ, ਬੇਨਤੀਆਂ, ਜੋਦੜੀਆਂ ਵੀ ਕਰੋ ਕਿ ਅਸੀਂ ਚੜ੍ਹਦੀ ਕਲਾ ਦੇ ਨਾਲ ਇਹ ਸੇਵਾ ਦੇ ਵਿਚ ਭਾਈਵਾਲ ਬਣਨਾ ਤੇ ਜਦ ਨੂੰ ਸਾਨੂੰ ਜੋ ਇਹ ਸੇਵਾ ਲੱਗੇਗੀ ਉਹ ਅਸੀਂ ਸੇਵਾ ਨਿਭਾਉਣ ਦਾ ਯਤਨ ਕਰਨਾ ਤਾਂ ਇਹ ਚ ਸਫਲਤਾ ਮਿਲੂਗੀ। ਮੇਰੀ ਛੋਟੇ ਵੀਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਬੇਨਤੀ ਹੈ ਕਿ ਬਹੁਤੇ ਇਕੱਠ ਦੇਖ ਕੇ, ਦੋ ਚਾਰ ਦਿਨ ਦੀ ਨੌਜਵਾਨਾਂ ਦੀ ਬੱਲੇ ਬੱਲੇ ਦੇਖ ਕੇ ਆਪਣਾ ਰਾਹ ਨੀ ਛੱਡਣਾ, ਆਪਣਾ ਰਾਹ ਵੇਖਦੇ ਰਹਿਣਾ, ਜ਼ਮੀਨ ਤੇ ਪੈਰ ਲਾ ਕੇ ਚੱਲਣਾ, ਕਿਉਂਕਿ ਸਫਲਤਾ ਤੇ ਗੁਰੂ ਸਾਹਿਬ ਨੇ ਬਖਸ਼ਣੀ ਹੈ। ਆ ਇੰਨੀਆਂ ਸੰਗਤਾਂ ਅਰਦਾਸਾਂ ਹੀ ਕਰਨ ਵਾਸਤੇ ਆਈਆਂ ਤੇ ਸਤਿਗੁਰੂ ਜੀ ਜ਼ਰੂਰ ਅਰਦਾਸ ਸੁਣਗੇ ਕਿ ਇੱਕ ਪ੍ਰਚੰਡ ਲਹਿਰ ਚੱਲੇ, ਜਿੱਧਰ ਵੀ ਨੌਜਵਾਨ ਜਾਣ ਸਾਨੂੰ
नीलिया केसरी दस्तारा दिसन, उपर दी गात्रे पाए सानू दिसन, अमरतारी खालसा दिसे। सतसंग जी यही एक बहुत वड्डी सेवा, ये भी एक बहुत वड्डी सेवा। सो इस करके दास इंटरनेशनल पंथक दल वालों समूह महापुरखां दा परिवार, सत्कारयोग बाबा जोगिंदर सिंह जी दा परिवार, शुरू तो ही जो तो भाई अमृतपाल सिंह इत्थे रोडे पिंड च आए, साडे चाचा जी ने सरपंच साहब भाई हरजीत सिंह, सब तो पहला उन्होंने सरोपा दिता कि आ भाई जी आया नूं जिहड़ा भी गुरु का खालसा अमृत संचार की लहर वाल तुरेगा ते असीं तां उहदे कदम चुमांगे जी आया नूं। तगड़े हो गए लहरां चलाओ, होर भी कोई साडा वीर चलाउंदा तां उहदा भी धन्नवाद, कोई विरोध नहीं कि पैरलर खड़ा हो गया, ये मुकाबले च खड़ा हो गया, ये कोई गल नहीं आई। जिहड़ा भी चलता है साध संगत जी बड़ा खुला वेड़ा पंथ का, जिन्नी आपां सेवा कर लगे उन्नी थोड़ी है। सतगुरु रहमत करे सानू सारिया नू एकता इतफाक सच के चलन की मार सच्चे पातशाह जी समर्था देन, भुला चुका की खिमा बख्शिश करनी। अज फिर मैं अपना फर्ज समझदा होया जो गुरुद्वारा संत खालसा विखे ये प्रोग्राम लीकिया गया और पिंड दे स्टेडियम विखे एडा वड्डा इकट्ठ होया, जो भी संगत आई है किसे किस्म की सेवा विच कोई कमी रह गई होवे, लंगर विच जल विच सतसंग जी किसी भी किस्म की संगतां दे इत्थे आउण एडा वड्डा इकट्ठ, ते सुभावक है इत्थे पहुंचण तक भी मुश्किल आईयां। सो सारे प्रबंधां लई भी दास खिमां दा जाचक है, जिहड़े मेरे मेरे वीर थां बरथा प्रबंधां विच लगे होए ने, उहनां च बहुत सारे नौजवान वारस पंजाब दे जथेबंदी दे भी सिंघ ने, मैं सब दे तहे दिलो तनका धन्नवाद करदा। नगर दीआं पंजे पंचायतां सरपंच साहिबान मैंबर साहिबान आ सारे स्टेडियम दे विच कराहे मारने, वड्डी पद्धर ते सारी सेवा कीती पंजा पंचायतां दा दास तहे दिलो धन्नवाद करदा, जिन्हां ने इस प्रोग्राम नूं अपना समझ के अपनाया ते हले तक थां थां सेवा दे विच लंगर वरताउण च भांडे मांजण च साध संगत दी सारियां पंचायतां लगियां होईयां। बहुत बहुत धन्नवाद। अमृत संचार कल नूं होणा है, इस बार फिर बेनती है जिन्हां ने अमृत छकण की तैयारी की अमृत छको, गुरु वाले बनो, ताकि जिथे भी मैं भी बेनती करा भाई साहब जिथे भी कॉन्फ्रेंस करो अमृत संचार जरूर रखो। पता नहीं खालसा किथे वध गिनती सज जाए, किथे हौसला आ जाए, किथे मन में उत्साह पैदा हो जाए, जिथे भी प्रोग्राम रखो अमृत संचार रखो। सतगुरु जी कृपा करनगे, भुला चुका की खिमा बख्शो, डज के फतेह बुलाओ। वाहेगुरु जी का खालसा, वाहेगुरु जी की फतेह।